पठानकोट जालंधर राष्ट्रीय मार्ग पर आज सुबह तेल से भरा टैंकर पलट गया। इस हादसे में ड्राइवर को हल्की चोटें आई हैं। बताया जा रहा है कि ड्राइवर तेल से भरा टैंकर जम्मू से जालंधर लेकर जा रहा था, लेकिन चक्की पुल के नजदीक ट्रक का अगला टायर फटने की वजह से ट्रक का संतुलन बिगड़ गया और ट्रक पलट गया। ट्रक पलटने के बाद लोगों की भीड़ देखने को मिली, लेकिन लोग ड्राइवर की मदद करने के बजाय तेल की बोतल भरते हुए नजर आए। सामने जान ड्राइवर दी बच गई। ਹੁਣ ਅਸੀਂ ਪੁਲੇ ਚੱਲੇ ਸੀ ਦੇਖਣਾ, ਹੁਣ ਪੁਲੇ ਚੱਲਦੇ ਤਾਂ ਮੇਰੇ ਸਾਰੇ ਸਾਹਮਣੇ ਵੱਜ ਗਿਆ ਟਰੱਕ। ਹਾਂਜੀ, ਕੀ ਕਾਰਨ ਰਿਹਾ, ਕੀ ਹੋਇਆ? ਪਤਾ ਨਹੀਂ ਸਰ, ਉਹ ਨਹੀਂ ਪਤਾ, ਡਰਾਈਵਰ ਨੂੰ ਪਤਾ ਹੋਣਾ। ਅਤੇ ਬਾਕੀ ਤਾਂ ਸਰ ਬਾਕੀ ਤਾਂ ਸਰ ਪੁਲਾ ਚੱਲੇ ਸੀ ਪੈਦਲ, ਕੋਈ ਨੁਕਸਾਨ ਤਾਂ ਨਹੀਂ ਹੋਇਆ? ਬਾਕੀ ਡਰਾਈਵਰ ਬਚ ਗਿਆ ਵਿਚਾਰ, ਅਤੇ ਬਾਕੀ ਤੋਂ ਸਾਡੇ ਸਾਹਮਣੇ ਗੱਡੀ ਪਲਟੋਈ, ਉਹ ਪੁਲਾਂ 'ਤੇ ਚੱਲੇ ਸੀ ਪੈਦਲ ਕਰਨ ਨੂੰ, ਤਾਂ ਸਾਡੇ ਸਾਹਮਣੇ ਗੱਡੀ ਫਲਟੋਈ ਗਈ। ਹਾਂਜੀ, ਦਰਸ਼ਨ ਲਾਲ ਸਰ, ਕੀ ਗੱਲਬਾਤ ਹੋਈ ਹੈ? ਮੈਨੂੰ ਸਰ ਪਤਾ ਨਹੀਂ ਲੱਗਾ ਕੋਈ ਕੀ ਚੱਕਰ ਹੋਇਆ ਕੀ ਨਹੀਂ ਹੋਇਆ ਯਾਰ। ਉੱਪਰ ਸ਼ਿਵਜੀ ਮੰਦਰ ਮੈਂ ਖੁੱਲਤੇ ਆ, ਉੱਥੇ ਰਵੇ ਰੋਟੀ ਖਾਧੀ, ਨਾਸ਼ਤਾ ਕੀਤਾ, ਰਵੇ 50 ਬੰਦੇ ਨੂੰ ਦਿੱਤੇ, ਉਹਨੇ ਹੀ ਮੱਥਾ ਟੇਕਿਆ। ਆਉਂਦੇ ਸਰ ਮੈਨੂੰ ਕੋਈ ਪਤਾ ਨਹੀਂ ਚੱਲਿਆ ਕਿ ਨਹੀਂ ਹੈ, ਕਿ ਰੋਲ ਹੈ ਕੀ ਹੈ, ਕਿ ਮੈਂ ਸੋਚਿਆ ਮਹਾਰਾਜ ਵੀ ਦੱਸ ਚਲੋ ਰੁਪਇਆ 100-50 ਰੁਪਏ ਚਾੜ ਦਿੰਦੇ ਹਾਂ। ਨਹੀਂ, ਇਹ ਪਲਟਿਆ ਕਿੱਦਾਂ ਟਰੱਕ, ਕੀ ਹੋ ਗਿਆ? ਮੈਨੂੰ ਕੋਈ ਪਤਾ ਨਹੀਂ ਲੱਗਾ ਸਰ ਕੀ ਹੋ ਗਿਆ ਕੀ ਨਹੀਂ ਹੋ ਗਿਆ। ਕਹਿੰਦੇ ਟਾਇਰ ਖੁੱਲ੍ਹਿਆ ਟਰੱਕ ਦਾ, ਅਗਲਾ ਟਾਇਰ ਖੁੱਲ੍ਹ ਗਿਆ, ਮੈਨੂੰ ਪਤਾ ਨਹੀਂ ਚੱਲਿਆ ਸਰ ਵੀ ਕੀ ਹੋ ਗਿਆ ਮੇਰੇ ਨਾਲ। ਸੱਟਾਂ ਵਗੈਰਾ ਵੀ ਲੱਗੀਆਂ ਆਪਣੇ? ਹਾਂ, ਇਹ ਸੱਟਾਂ ਸਾਰੇ ਜਿਹੜੇ ਉੱਪਰ ਪਲਟੋਈ ਦੇ ਸੱਟਾਂ ਲੱਗ ਰਹੀਆਂ। ਕਿੱਥੇ ਜਾਣਾ ਸੀ ਸਰ? ਜਲੰਧਰੋਂ ਆਏ ਆ ਜੰਮੂ ਜਾਣਾ। ਅੱਛਾ, ਹਾਂ। ਹੁਣ ਕੀ ਮਾਲਕਾਂ ਨੂੰ ਫੋਨ ਕੀਤਾ ਆਪਣੇ ਨੂੰ? ਮਾਲਕਾਂ ਨੇ ਮਿਲਦਾ ਨਹੀਂ ਸਰ ਫੋਨ ਤੇ ਕਿਸੇ ਮਲਾਈਏ, ਤੇ ਕਿਸੇ ਨੇ ਗੱਲਬਾਤ ਨਹੀਂ ਕਿ ਡਿੱਗ ਗਿਆ? ਨਹੀਂ ਕੀਤਾ, ਇੱਕ ਬੰਦੇ ਨੇ ਕੀਤਾ ਫੋਨ ਦਰੂ, ਕਰੇਣਾ ਵਾਲਾ ਬੰਦਾ ਉਹ ਇੱਕ, ਉਹ ਨਾਲ ਖੁੱਤਾ ਉਹਨੇ ਕਿੱਦਾਂ ਫੋਨ, ਸਰ ਕੋਈ ਪਤਾ ਨਹੀਂ ਇਹਨਾਂ ਦਾ। ਕੱਲੇ ਸੀਗੇ? ਮੈਂ ਕੱਲਾ ਹੀ ਸਰ। Once you visit this campus, your all queries regarding admission shall be fulfilled. Do visit us before seeking admission anyway.